ਜਜ਼ਬਾਤ ਸਾਨੂੰ ਕਹਿੰਦੇ ਨੇ ਕਿ ਉਹ ਕੁੜੀ ਕਿੰਨੀ ਸੋਹਣੀ ਉਹਦੀ ਬਾਂਹ ਫੜ ਲਈ। ਮੇਰੇ ਵੀ ਜਜ਼ਬਾਤ ਟੁੱਟੇ ਸੀ ਨਾ, ਮੈਨੂੰ ਲੱਗਿਆ ਯਾਰ ਵੀ ਸਾਡੇ ਕਿਸਾਨ ਆਗੂ ਸਾਡੇ, ਕਿਉਂਕਿ ਆਰਮੀ ਦੇ ਵਿੱਚ ਰਿਹਾ, ਹੁਕਮ ਤੋੜਨਾ ਬਸ ਅੱਜ ਤੱਕ ਮਤਲਬ ਸਿੱਖੇ ਨਹੀਂ। ਸ਼ਾਂਤਮਈ ਸ਼ਾਂਤਮਈ ਯਾਰ, ਆਪਾਂ ਨੇ ਕੋਈ ਹੁੱਲੜਬਾਜ਼ੀ ਨਹੀਂ ਕਰਨੀ ਹੈ ਨਾ, ਅਤੇ ਚਲੋ ਇੰਨੇ ਇਕੱਠ ਨੂੰ ਆਪਾਂ ਰੋਕ ਨਹੀਂ ਸਕਦੇ। ਮੇਨ ਚਿਹਰਾ ਉਹਦੇ ਵਿੱਚ ਦੀਪ ਸਿੱਧੂ ਆ ਗਿਆ, ਠੀਕ ਹੈ। ਦੀਪ ਸਿੱਧੂ ਵੀ ਇੱਕ ਪੰਜਾਬੀ ਦਾ ਖੂਨ ਖੋਲਿਆ ਯਾਰ, ਵੀ ਝੰਡਾ ਲਹਿਰਾਈਏ, ਹੋ ਸਕਦਾ ਮੈਂ ਵੀ ਉੱਥੇ ਇਹ ਕੰਮ ਕਰ ਦਿੰਦਾ। ਤਾਂ ਸਭ ਮੈਥੋਂ ਗੁੱਸੇ 'ਚ ਆ ਕੇ ਮੈਥੋਂ ਕਿਹਾ ਗਿਆ ਯਾਰ ਵੀ ਗਦਾਰ ਹੈ, ਉਸ ਸਮੇਂ ਲਈ ਗਦਾਰ ਕਿਹਾ ਗਿਆ, ਨਾ ਕਿ ਉਹਦੀ ਨੀਤ ਕੀ ਸੀਗੀ ਉਹ ਰੱਬ ਜਾਣਦਾ। ਅੱਜ ਵੀ ਮੈਨੂੰ ਵਾਰ ਵਾਰ ਲੱਗਿਆ ਮੈਂ ਵੀ ਕਾਹਲੀ ਕਰ ਗਿਆ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਸਲਾਮ ਵਾਲੇਕੁਮ। ਮੈਂ ਤੁਹਾਡਾ ਆਪਣਾ ਮੱਟ ਸ਼ੇਰ ਵਾਲਾ, ਬੜੇ ਦਿਨਾਂ ਤੋਂ ਇੱਕ ਭਾਰ ਜਿਹਾ ਚੱਕੀ ਫਿਰਦੇ ਹਾਂ ਨਾ 26 ਜਨਵਰੀ ਤੋਂ ਬਾਅਦ। ਦੇਖੋ ਜੋ 26 ਜਨਵਰੀ ਹੋਇਆ ਸੱਚੀ ਬੜਾ ਦੁੱਖ ਲੱਗਾ, ਇੱਥੇ ਮਤਲਬ 7 ਵਜੇ। ਗੱਲ ਪਤਾ ਕੀ ਹੈ, 26 ਜਨਵਰੀ ਨੂੰ ਚਲੋ ਜਜ਼ਬਾਤ ਕੰਟਰੋਲ ਨਹੀਂ ਹੋਏ ਸਾਡੇ ਬਹੁਤ ਸਾਰੇ ਲੋਕਾਂ ਤੋਂ, ਹੈ ਨਾ, ਕਿਉਂਕਿ ਜਦੋਂ ਜਦੋਂ ਆਪਾਂ ਜਜ਼ਬਾਤੀ ਹੁੰਦੇ ਹਾਂ ਉਦੋਂ ਉਦੋਂ ਧੋਖਾ ਖਾਂਦੇ ਹਾਂ, ਹੈ ਨਾ, ਕਿਉਂਕਿ ਜਜ਼ਬਾਤ ਸਾਨੂੰ ਇਹ ਕਹਿੰਦੇ ਨੇ ਕਿ ਯਾਰ ਉਹਦੇ ਕੋਲ ਬਹੁਤ ਵੱਡੀ ਗੱਡੀ ਹੈ ਤੂੰ ਗੱਡੀ ਖੋਲੀ, ਹੈ ਨਾ। ਜਜ਼ਬਾਤ ਸਾਨੂੰ ਕਹਿੰਦੇ ਨੇ ਕਿ ਉਹ ਕੁੜੀ ਕਿੰਨੀ ਸੋਹਣੀ ਉਹਦੀ ਬਾਂਹ ਫੜ ਲਈ, ਪਰ ਜਜ਼ਬਾਤਾਂ 'ਤੇ ਕੰਟਰੋਲ ਕਰਨਾ ਚਾਹੀਦਾ। ਉਹਦੇ ਵਿੱਚ ਮੈਂ ਵੀ ਹਾਂ, ਮੇਰੇ ਵੀ ਜਜ਼ਬਾਤ ਟੁੱਟੇ ਸੀ ਨਾ, ਮੈਨੂੰ ਲੱਗਿਆ ਯਾਰ ਵੀ ਸਾਡੇ ਕਿਸਾਨ ਆਗੂ ਸਾਡੇ, ਕਿਉਂਕਿ ਆਰਮੀ ਦੇ ਵਿੱਚ ਰਿਹਾ, ਹੁਕਮ ਤੋੜਨਾ ਬਸ ਅੱਜ ਤੱਕ ਮਤਲਬ ਸਿੱਖੇ ਨਹੀਂ। ਜਿਹੜੇ ਸਾਡੇ ਕਿਸਾਨ ਆਗੂ ਸੀ ਉਹਨਾਂ ਦੇ ਹੁਕਮ ਸੀਗੇ ਵੀ ਆਪਾਂ ਨੇ ਯਾਰ ਲਾਲ ਕਿਲ੍ਹੇ 'ਤੇ ਜਾਣਾ ਹੀ ਨਹੀਂ, ਆਪਾਂ ਨੇ ਜੋ ਡਿਸਾਈਡ ਕੀਤਾ ਰੋਡ ਉਹ 'ਤੇ ਜਾਣਾ। ਚਲੋ ਉਹਨਾਂ ਨੇ ਪਲੈਨਿੰਗ ਚੇਂਜ ਕਰੀ ਹੋਣੀ ਆ, ਪਰ ਮੰਨਣੀ ਤਾਂ ਆਪਾਂ ਉਹਨਾਂ ਦੀ ਪੈਣੀ ਆ, ਹੈ ਨਾ। ਕਈ ਵਾਰ ਘਰਾਂ 'ਚ ਆਪਾਂ ਕਹਿੰਦੇ ਵੀ ਐਂ ਕਰਾਂਗੇ, ਬਾਅਦ 'ਚ ਪਲੈਨ ਚੇਂਜ ਹੋ ਜਾਂਦਾ, ਉਹ ਵੱਧ ਸਿਆਣੇ ਨੇ। ਪਿਛਲੇ 2 ਮਹੀਨਿਆਂ ਤੋਂ ਉਹ ਬੈਠੇ ਸੀ ਉੱਥੇ ਠੰਡ ਦੇ ਵਿੱਚ, ਉਹ ਬਜ਼ੁਰਗ ਨਾ ਮਾਵਾਂ ਅਤੇ ਸਾਡੇ ਬਾਬੇ ਪਿਸ਼ਾਬ ਘੁੱਟ ਲੈਂਦੇ ਸੀਗੇ ਅੰਦਰ, ਵੀ ਠੰਡ ਹੈ ਯਾਰ। ਕਈ ਵਾਰ ਸਾਡੀਆਂ ਬਜ਼ੁਰਗ ਮਾਤਾਵਾਂ ਨੂੰ ਨਾ ਅਸੀਂ ਬਾਥਰੂਮ ਕਰਾਇਆ ਵੀ ਬੇਬੇ ਮੂੰਹ ਪਰੇ ਕਰ ਲੈਂਦੇ, ਕੋਈ ਗੱਲ ਨਹੀਂ ਤੂੰ ਸਾਡੀਆਂ ਮਾਵਾਂ ਵਰਗੀਆਂ। ਉਹ ਵਾਰ ਵਾਰ ਰੌਲਾ ਪਾਉਂਦੇ ਸੀ ਵੀ ਸ਼ਾਂਤਮਈ ਸ਼ਾਂਤਮਈ ਯਾਰ, ਆਪਾਂ ਨੇ ਕੋਈ ਹੁੱਲੜਬਾਜ਼ੀ ਨਹੀਂ ਕਰਨੀ ਹੈ ਨਾ, ਅਤੇ ਚਲੋ ਇੰਨੇ ਇਕੱਠ ਨੂੰ ਆਪਾਂ ਰੋਕ ਨਹੀਂ ਸਕਦੇ। ਮੇਨ ਚਿਹਰਾ ਉਹਦੇ ਵਿੱਚ ਦੀਪ ਸਿੱਧੂ ਆ ਗਿਆ, ਠੀਕ ਹੈ। ਦੀਪ ਸਿੱਧੂ ਵੀ ਇੱਕ ਪੰਜਾਬੀ ਦਾ ਖੂਨ ਖੋਲਿਆ ਯਾਰ, ਵੀ ਝੰਡਾ ਲਹਿਰਾਈਏ, ਹੋ ਸਕਦਾ ਮੈਂ ਵੀ ਉੱਥੇ ਇਹ ਕੰਮ ਕਰ ਦਿੰਦਾ। ਅਤੇ ਉਹਦੇ ਜਲਦਬਾਜ਼ੀ 'ਚ ਉਹਦੇ ਜਜ਼ਬਾਤ ਭੜਕ ਗਏ, ਉੱਥੇ ਉਹਦੀਆਂ ਭਾਵਨਾਵਾਂ ਭੜਕ ਗਈਆਂ, ਅਤੇ ਸਾਥੋਂ ਇਹ ਸਾਨੂੰ ਦੁੱਖ ਲੱਗਿਆ ਯਾਰ ਵੀ ਯਾਰ ਬਾਪੂ ਹੋਰੀ ਰੌਲਾ ਪਾਉਂਦੇ ਰਹੇ, ਸਾਡੇ ਆਗੂ ਵੀ ਸ਼ਾਂਤਮਈ ਰਹਿਣਾ ਸ਼ਾਂਤਮਈ ਰਹਿਣਾ, ਹੈ ਨਾ। ਤਾਂ ਸਭ ਮੈਥੋਂ ਗੁੱਸੇ 'ਚ ਆ ਕੇ ਮੈਥੋਂ ਕਿਹਾ ਗਿਆ ਯਾਰ ਵੀ ਗਦਾਰ ਹੈ, ਕੁਛ ਸਮੇਂ ਲਈ ਗਦਾਰ ਕਿਹਾ ਗਿਆ, ਨਾ ਕਿ ਉਹਦੀ ਨੀਤ ਕੀ ਸੀਗੀ ਉਹ ਰੱਬ ਜਾਣਦਾ। ਅੱਜ ਵੀ ਮੈਨੂੰ ਵਾਰ ਵਾਰ ਲੱਗਿਆ ਮੈਂ ਵੀ ਕਾਹਲੀ ਕਰ ਗਿਆ। ਦੇਖੋ ਮੈਂ ਹੱਥ ਬੰਨ ਕੇ ਮਾਫ਼ੀ ਚਾਹੁੰਦਾ, ਸੱਚੀ ਕਹਿੰਦਾ ਮੈਂ ਤੁਹਾਡੇ ਪੈਰੀ ਹੱਥ ਲਾ ਕੇ ਕਹਿੰਦਾ ਵੀ ਸੰਘਰਸ਼ ਨੂੰ ਬਚਾਈਏ ਆਪਾਂ, ਸੰਘਰਸ਼ ਆਪਾਂ ਐਵੇਂ ਕਾਇਮ ਰੱਖੀ ਯਾਰ। ਮੈਨੂੰ ਅੱਜ ਦੀ ਫਿਕਰ ਨਹੀਂ ਸੌਂ ਲੱਗੇ, ਮੈਨੂੰ 10 ਸਾਲਾਂ ਤੋਂ ਫਿਕਰ ਹੈ ਕਿਸਾਨਾਂ ਦੀ। ਜਦੋਂ ਮੈਂ ਇਹ ਗਾਣਾ ਲਿਖਿਆ ਸੀ ਪੁੱਤ ਵਰਗਾ ਫੋਰ ਟਰੈਕਟਰ ਜੱਟ ਨੇ ਵਿੱਚ ਐਰੋ ਰੋ ਕੇ, ਜਦੋਂ ਮੈਂ ਉਹ ਗਾਣਾ ਲਿਖਿਆ ਸੀਗਾ ਕਿ ਮੈਂ ਤੇ ਸ਼ੀਰੀ ਰੋਂਦੇ ਰਹੇ ਜਦੋਂ ਖੇਤ ਦੀ ਬੋਲੀ ਲੱਗਦੀ ਰਹੀ, ਚਿੱਟੀਆਂ ਕਾਲੀਆਂ ਵੱਡੀਆਂ ਵੱਡੀਆਂ ਭੁੱਬ ਨਿਕਲ ਗਈ ਵੇਖ ਕੇ ਗੱਡੀਆਂ, ਇੰਝ ਲੱਗਦਾ ਸੀ ਸੀਨੇ ਵਿੱਚ ਕੋਈ ਜਿੱਦਾਂ ਗੋਲੀ ਵੱਜਦੀ ਰਹੀ, ਮੈਂ ਤੇ ਸ਼ੀਰੀ ਰੋਂਦੇ ਰਹੇ ਖੇਤ ਦੀ ਬੋਲੀ ਲੱਗਦੀ ਰਹੀ। ਉਹ ਚਿੱਟੀਆਂ ਕਾਲੀਆਂ ਵੱਡੀਆਂ ਵੱਡੀਆਂ ਅਡਾਨੀ ਬਾਨੀ ਦੀ ਅੱਜ ਸਾਹਮਣੇ ਆ ਰਹੇ ਨੇ, ਜਿਵੇਂ ਕੋਈ ਕੁਦਰਤ ਨੇ ਆਪ ਲਿਖਾਉਣਾ ਹੁੰਦਾ ਗਾਣਾ, ਫਿਰ ਉਹ ਆ ਜਾਣਗੀਆਂ। ਅਸੀਂ ਵੀ ਚਾਹੁੰਦੇ ਸਾਡੇ ਜਵਾਕ ਯਾਰ ਉਹਨਾਂ ਬੋੜਾਂ ਉਹਨਾਂ ਪਿੱਪਲਾਂ ਉਹਨਾਂ ਜਾਮਣਾਂ ਥੱਲੇ ਨਾ ਉਹ ਵੱਟਾਂ ਦੀ ਵਿਰਾਸਤ ਸਾਡੀ ਸਾਂਭੀ ਰਹੇ। ਅਤੇ ਮੈਨੂੰ ਦੁੱਖ ਇਸ ਗੱਲ 'ਤੇ ਸੀਗਾ ਵੀ ਯਾਰ ਕਾਨੂੰਨ ਤੋਂ ਉਹਦਾ ਆਰਡਰ ਨਹੀਂ ਤੋੜਨਾ ਜਥੇਬੰਦੀਆਂ ਦਾ, ਜਿਨ੍ਹਾਂ ਨੇ 35-35, 40-40 ਸਾਲ ਦੇ ਤਜਰਬੇ ਨੇ ਜਿਨ੍ਹਾਂ ਕੋਲ, ਜਿਨ੍ਹਾਂ ਦੀ ਉਮਰ 75 ਸਾਲ 80 ਸਾਲ ਦੀ ਹੈ। ਅਤੇ ਮੈਨੂੰ ਗਾਲਾਂ ਕੱਢਣਗੇ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਲਓ ਯਾਰ, ਜਿੰਨੀਆਂ ਕੱਢਣੇ ਨੇ ਕੱਢ ਲਓ, ਠੀਕ ਹੈ। ਪਰ ਵੀਰਾ ਬਣ ਕੇ ਹੱਥ ਬੰਨ ਕੇ ਬੇਨਤੀ ਹੈ ਕਿ ਹੁਣ ਇਕੱਠੇ ਹੋ ਕੇ ਚੱਲੀਏ ਆਪਾਂ, ਜੇ ਆਪਸ ਦੇ ਵਿੱਚ ਪਾੜ ਗਏ ਤਾਂ ਮਰ ਜਾਂਗੇ ਵੀਰੇ, ਸਿੱਧੀ ਜਿਹੀ ਗੱਲ ਹੈ। ਬਸ ਹੁਣ ਕਿਉਂਕਿ ਯੂਪੀ, MP, ਹਰਿਆਣਾ, ਮੁਸਲਮਾਨ, ਹਿੰਦੂ, ਸਿੱਖ, ਈਸਾਈ, ਸਾਰੇ ਜ਼ਿਮੀਂਦਾਰ ਹਾਂ ਜਿਨ੍ਹਾਂ ਕੋਲ ਜ਼ਮੀਨ ਹੈ, ਅਤੇ ਜਿਨ੍ਹਾਂ ਕੋਲ ਜ਼ਮੀਨ ਹੈ ਉਹ ਉੱਥੇ ਆਪਣੀ ਜ਼ਮੀਨਾਂ ਦੇ ਰੌਲੇ ਖਾਤਰ ਗਏ ਹੋਏ ਨੇ, ਹੈ ਨਾ। ਅਤੇ ਆਪਾਂ ਸਾਰੇ ਇੱਕ ਹੋਈਏ ਅਤੇ ਬੜਾ ਵਧੀਆ ਮੈਸੇਜ ਦਈਏ ਸਾਰਿਆਂ ਨੂੰ। ਉਹ ਤਾਂ ਚਾਹੁੰਦੇ ਸੀ ਕਿ 2 ਫਾੜ ਹੋਈ ਆ, ਆਪਾਂ ਉਹਨਾਂ ਨੇ ਉਹਨੂੰ ਕਾਮਯਾਬ ਵੀ ਹੋ ਗਏ, ਪਰ ਆਪਾਂ ਹੁਣ ਕਾਮਯਾਬ ਨਹੀਂ ਹੋਣ ਦੇਣਾ। ਜਿਹੜੇ ਦੀਪ ਸਿੱਧੂ ਹੋਰੀ ਨੇ, ਜੇ ਮੇਰੇ ਉਹਨਾਂ ਲੱਗਦਾ ਕਿ ਮੈਂ ਉਹਨਾਂ ਬਾਰੇ ਬੋਲਿਆ, ਤਾਂ ਮੈਂ ਸਾਰਿਆਂ ਤੋਂ ਪਹਿਲਾਂ ਮਾਫ਼ੀ ਮੈਂ ਚਾਹੁੰਦਾ, ਹੈ ਨਾ। ਸਾਡੇ ਵੀ ਸਾਨੂੰ ਵੀ ਗੁੱਸਾ ਸੀ, ਆ ਗੁੱਸੇ ਜਾਂ ਗਾਲ ਵੀ ਕੱਢਦੇ ਹਾਂ, ਹੈ ਨਾ, ਵੀ ਯਾਰ ਜਦੋਂ ਅੰਦਰੋਂ ਉਦੋਂ ਦਿਮਾਗ ਨਹੀਂ ਕੰਮ ਕਰਦਾ ਹੁੰਦਾ। ਚਲੋ ਸਾਥੋਂ ਬੋਲਿਆ ਗਿਆ, ਹੈ ਨਾ, ਗਦਾਰ ਬੋਲਿਆ ਗਿਆ, ਅਤੇ ਕਿਉਂਕਿ ਸਾਨੂੰ ਲੱਗਿਆ ਯਾਰ ਵੀ ਉਹਨਾਂ ਨੇ ਯਾਰ ਸਾਡੇ ਆਗੂਆਂ ਦਾ ਹੁਕਮ ਤੋੜਿਆ। ਉਹਨਾਂ ਦੀ ਨੀਤ ਕੀ ਸੀ ਉਹ ਗੱਲ ਵੱਖਰੀ ਹੈ, ਬਾਕੀ ਜਿਹੜੇ ਸਾਡੇ ਕੇਸਰੀ ਇਨਸਾਨ ਨੇ ਉਹ ਤਾਂ ਹਮੇਸ਼ਾ ਝੂਲਦੇ ਰਹਿਣਗੇ ਅਤੇ ਝੂਲਦੇ ਨੇ, ਕਿੱਥੇ ਕਿੱਥੇ ਨਹੀਂ ਝੂਲਦੇ ਉਹ। ਇੱਕ ਗੱਲ ਹੋਰ ਥੋੜ੍ਹੀ ਯਾਦ ਰੱਖਿਓ, ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਰ ਜਿੱਤ ਕੇ ਲਾਵਾਂਗੇ ਯਾਰ ਵੀਰੇ।
ਆਪਾਂ ਜਿੱਤੇ ਨਹੀਂ, ਮਾਫੀ ਚਾਹੁੰਦਾ ਮੈਂ। ਆਪਾਂ ਨੇ ਆਪਣਾ ਝੰਡਾ ਲਾਤਾ ਉੱਥੇ, ਅਗਲਿਆਂ ਨੇ ਅੱਧੇ ਘੰਟੇ ਬਾਅਦ ਪਤਾ ਨਹੀਂ ਕਿੱਥੇ ਸੁੱਟਿਆ ਹੋਣਾ, ਕਿਹੜੇ ਗੰਦ ਸੁੱਟਿਆ ਹੋਣਾ। ਵੱਡੀ ਬੇਅਦਬੀ ਹੈ। ਝੰਡਾ ਆਪਾਂ ਜਿੱਤਾਂਗੇ ਤੇ ਜਿੱਤ ਕੇ ਲਾਵਾਂਗੇ, ਠੀਕ ਹੈ, ਉੱਥੇ ਲਾਵਾਂਗੇ ਜਿੱਥੇ ਦੁਆ ਆਪਣਾ ਹੁਕਮ ਚੱਲੂ, ਆਪਣਾ ਰਾਹ ਚੱਲੂ, ਭਰਾ ਬਣ ਕੇ। ਗੀਤਕਾਰਾਂ ਜਜ਼ਬਾਤੀ, ਅਸੀਂ ਵੀ ਫੌਜ ਦੇ ਵਿੱਚ ਰਿਹਾ, ਸਹੁੰ ਲੱਗੇ, ਹੁਕਮ ਤੋੜਨਾ ਅੱਜ ਤੱਕ ਸਿੱਖੇ ਨਹੀਂ, ਫਿਰ ਵੀ ਜੇ ਕਿਸੇ ਨੂੰ ਲੱਗੇ। ਮੈਂ ਤਾਂ ਕਹਿੰਦਾ ਕਿ ਸਾਰੇ ਜਥੇਬੰਦੀਆਂ, ਦੀਪ ਸਿੱਧੂ ਹੋਣੀ, ਲੱਖੇ ਸਿਧਾਣੇ ਹੋਣੀ, ਸਾਰੇ ਇਕੱਠੇ ਹੋਈ ਆਪਾਂ, ਠੀਕ ਹੈ। ਕਿਉਂਕਿ ਉਹ ਬਚਪਨ ਦੇ ਵਿੱਚ ਸਕੂਲਾਂ 'ਚ ਪੜ੍ਹਦੇ ਹੁੰਦੇ ਸੀਗੇ ਕਿ ਏਕਤਾ 'ਚ ਬਲ ਹੈ, ਹੈ ਨਾ। ਜੇ ਲੱਕੜਾਂ ਇਕੱਠੀਆਂ ਹੁੰਦੀਆਂ ਨੇ ਬੰਡਲ, ਹੈ ਨਾ, ਫਿਰ ਟੁੱਟਦਾ ਨਹੀਂ ਹੁੰਦਾ, ਇਕੱਲੀ ਇਕੱਲੀ ਲੱਕੜ ਟੁੱਟ ਜਾਂਦੀ ਹੁੰਦੀ ਹੈ। ਭਰਾ ਬਣ ਕੇ ਹੁਣ ਪਿਛਲੇ 2-3 ਦਿਨਾਂ ਤੋਂ ਪਿੰਡ ਆਏ ਹੋਏ ਆ, ਹੈ ਨਾ। ਮਰਗਤ ਹੋ ਗਈ ਸੀ, ਮੈਂ ਦੱਸਿਆ ਸੀਗਾ ਕਿ ਮੇਰਾ ਫਰੈਂਡ ਸੀਗਾ, ਉਹਦਾ ਭਰਾ ਸੀਗਾ ਜਗਤਾਰ, ਉਹਦੇ ਬੇਟੇ ਦੀ ਡੈਥ ਹੋ ਗਈ ਸੀ, ਐਕਸੀਡੈਂਟ ਹੋ ਗਿਆ ਸੀ ਸਨਾਮ ਰੋਡ 'ਤੇ, ਅਤੇ ਆਉਣਾ ਪੈ ਗਿਆ ਇਕੱਲਿਆਂ ਘਰੇ। ਬਾਪੂ ਬਜ਼ੁਰਗ ਹੈ, ਉਹ ਰੋਜ਼ ਧਰਨੇ 'ਤੇ ਜਾਂਦਾ, ਜਿੱਥੇ ਜਿਹੜੇ ਨੇੜੇ ਧਰਨੇ ਲੱਗਦੇ ਨੇ, ਪੰਪਾਂ ਪੰਪਾਂ 'ਤੇ ਜਾਂ ਇੱਥੇ ਆਪਣੀ ਪੂਨੀਆਂ ਦੀ ਕੋਠੀ ਮੂਹਰੇ, ਅਤੇ ਉਹ ਰੋਜ਼ ਜਾਂਦੇ ਨੇ ਨਾ। ਅਤੇ ਅਸੀਂ ਵੀ ਕਬੀਲਦਾਰਾਂ, ਆਉਣਾ ਪੈਂਦਾ, ਸਾਰਿਆਂ ਨੂੰ ਵਿਚਰਨਾ ਪੈਂਦਾ। ਮੈਂ ਕਹਿੰਦਾ ਫਿਰ ਵੀ ਉੱਥੇ ਚੱਲੋ, ਜਿੰਨੇ ਬਹੁਤ ਸੋਹਣੇ ਉਪਰਾਲੇ ਨੇ ਕਿ ਜਿਹਦੇ ਕੋਲ ਟਰੈਕਟਰ ਆ ਉਹਦਾ ਜਾਣਾ ਬਣਦਾ, ਹੈ ਨਾ। ਸਿੱਧੀ ਜਿਹੀ ਗੱਲ ਹੈ, ਉਹਨੂੰ ਜੁਰਮਾਨਾ ਲਾਓ, ਨਹੀਂ ਤਾਂ, ਕਿਉਂਕਿ ਇਹ ਖੇਤੀ, ਜੇ ਇਹ ਜ਼ਮੀਨਾਂ ਬਚਾਵਾਂਗੇ ਤਾਂ ਹੀ ਆਪਾਂ ਬਚਾਂਗੇ। ਭਰਾ ਬਣ ਕੇ ਆਪਣੇ ਅੰਦਰ ਕੋਈ ਇੱਦਾਂ ਦੀ ਗੱਲ ਨਹੀਂ। ਆਪਾਂ ਪਹਿਲਾਂ ਤੋਂ ਗਾਣੇ ਲਿਖਦੇ ਆਏ ਹਾਂ ਯਾਰ, ਕਿ ਵਿਕੇ ਹੋਏ ਖੇਤ ਮੂਹਰ ਦੀ ਲੰਘੀ ਦਾ ਅੱਖਾਂ 'ਚੋਂ ਪਾਣੀ ਆਉਂਦਾ, ਅੱਖਾਂ 'ਚੋਂ ਪਾਣੀ ਆਇਆ ਕਰੋ ਜਦੋਂ ਖੇਤ ਵਿਕ ਗਿਆ, ਠੀਕ ਹੈ। ਮੈਂ ਪਿੰਡ ਪੈਦਲ ਤੁਰਿਆ ਜਾਵਾਂ, ਫਸਲ ਵੇਚ ਕੇ ਲੱਖਾਂ ਦੀ ਆੜਤੀ ਦੇ ਹਰ 'ਤੇ ਬਾਪੂ ਰੋਂਦਾ ਦਿਖ ਜਾਂਦਾ। ਇਹੋ ਜਿਹੇ ਗਾਣੇ ਲਿਖਣ ਵਾਲੇ ਬੰਦੇ ਹਾਂ ਯਾਰ, ਅਸੀਂ ਕਿੱਦਾਂ ਆਪਦੇ ਖੇਤ ਕਿਸੇ ਨੂੰ ਉਹ ਕਰ ਦੇਵਾਂਗੇ। ਠੀਕ ਹੈ, ਸਾਥੋਂ ਗੁੱਸੇ 'ਚ ਉਹਨੂੰ ਕਿਹਾ ਗਿਆ, ਹੈ ਨਾ, ਅਸੀਂ ਅਸੀਂ ਮਾਫ਼ੀ ਚਾਹੁੰਦੇ ਹਾਂ, ਪਰ ਉਹਦਾ ਬਾਈ ਦਾ ਵੀ ਹੱਕ ਬਣਦਾ ਕਿ ਯਾਰ ਦੇਖੋ ਮੈਂ ਵੀ ਪੰਜਾਬੀ ਹਾਂ, ਮੇਰਾ ਖੂਨ ਖੋਲਦਾ, ਮੈਥੋਂ ਜਜ਼ਬਾਤੀ ਹੋ ਕੇ ਮੈਥੋਂ ਚਲਾ ਜਾਇਆ ਗਿਆ ਉੱਥੇ, ਨਾ, ਕਿਉਂਕਿ ਸਵਾਲ ਤਾਂ ਵਾਲੇ ਸਾਰੇ ਉੱਠੇ ਵੀ ਉਹ ਭੱਜ ਗਿਆ, ਹੈ ਨਾ, ਵੀ ਉਹ ਭੱਜ ਕਾਹਤੋਂ ਗਿਆ। ਚਲੋ ਮੈਂ ਤਾਂ ਇਹ ਕਹਿੰਦਾ ਵੀ ਯਾਰ 150 ਬੰਦਾ 'ਚ ਗਾਇਬ ਹੈ ਸਾਡਾ, ਉਹਨਾਂ ਦੇ ਮਾਮਾ ਤੋਂ ਪੁੱਛੋ ਯਾਰ, ਹੈ ਨਾ, ਵੀ ਯਾਰ ਉਹ ਘਰੇ ਨਹੀਂ ਆਇਆ ਜਿਹਨਾਂ ਦਾ ਜਵਾਕ, ਹੈ ਨਾ, ਵੀ ਉਹ ਕਿੱਧਰ ਗਿਆ। ਮੈਂ ਤਾਂ ਕਹਿੰਦਾ ਵੀ 15 ਕੁ ਮਿੰਟ ਤਾਂ ਆਪਾਂ ਜਜ਼ਬਾਤੀ ਹੋ ਕੇ ਸਾਰਾ ਕੁਛ ਕਰ ਸਕਦੇ ਹਾਂ। ਮੈਂ 5-7 ਮਿੰਟ ਜਜ਼ਬਾਤੀ ਹੋ ਕੇ ਗਦਾਰ ਕਹਿਤਾ ਆਪਣੇ ਦੀਪ ਸਿੱਧੂ ਨੂੰ, ਪਰ ਮੈਂ ਉੱਦਾਂ ਦਾ ਵਜਨ ਚੱਕੀ ਫਿਰਦਾ। ਮੈਂ ਕਿਹਾ ਯਾਰ ਇੱਕ ਮੇਰੀ ਆਵਾਜ਼ ਆਉਂਦੀ ਹੈ ਵੀ ਯਾਰ ਕਹਿਣਾ ਚਾਹੀਦਾ ਜਦੋਂ ਉਹਨੇ ਉਲੰਘਣਾ ਕੀਤੀ, ਅਤੇ ਇੱਕ ਮੇਰੇ ਅੰਦਰ ਆਵਾਜ਼ ਆਉਂਦੀ ਹੈ ਵੀ ਯਾਰ ਤੂੰ ਕਾਹਲੀ ਕਾਹਤੋਂ ਕਰ ਗਿਆ, ਹੈ ਨਾ। ਮੈਂ ਬੜਾ ਕੁਛ ਸਿਹਾ, ਮੈਨੂੰ ਫੋਨ ਆਉਂਦੇ ਜੀ, ਕੰਗਣਾ ਨਾਲ ਉਹਦੀ ਵੀਡੀਓ ਭੇਜ ਦਿਉ, ਫਲਾਨਾ ਕਰ ਦਿਉ, ਕਰ ਦਿਉ, ਤੇਰੀ ਮਾਂ ਦੀ, ਭੈਣ ਦੀ, ਜੋ ਮੈਨੂੰ ਰੱਜ ਰੱਜ ਗਾਲਾਂ ਕੱਢ ਲਓ, ਮੈਨੂੰ ਦੁੱਖ ਨਹੀਂ ਕੋਈ। ਮੈਨੂੰ ਦੁੱਖ ਲੱਗੂਗਾ ਜਦ ਭਾਈਚਾਰਾ ਟੁੱਟ ਗਿਆ, ਉਹ 70 ਸਾਲ ਦਾ ਬਾਪੂ ਜਿਹੜਾ ਬੈਠਾ ਸੜਕਾਂ 'ਤੇ, ਮੈਨੂੰ ਫਿਕਰ ਹੋਊ ਜੇ ਅੰਦਰੋਂ ਵਿਚਾਰਾ ਟੁੱਟ ਗਿਆ। ਭਰਾ ਬਣ ਕੇ ਮੈਂ ਪੈਰੀ ਹੱਥ ਲਾ ਦੇਣਾ, ਪਰ ਯਾਰ ਸੰਘਰਸ਼ ਨਾ ਫੇਲ ਹੋਣ ਦਿਓ, ਠੀਕ ਹੈ। ਬੜੀ ਮਿਹਨਤ ਲਾਈ ਹੈ ਇਹਨਾਂ ਨੇ ਸਾਡੇ ਬਜ਼ੁਰਗਾਂ ਦੇ, ਦੇਖ ਲਾ ਮੂੰਹ 'ਤੇ ਝੁਰੜੀਆਂ ਪਈਆਂ ਹੋਈਆਂ ਨੇ ਇਹਨਾਂ ਦੇ, ਨਾ, ਇਹਨਾਂ ਦੇ ਪੈਰਾਂ ਦੀਆਂ ਪਾਟੀਆਂ ਵਿਆਹੀਆਂ ਦਾ ਵਾਸਤਾ ਤੁਹਾਨੂੰ। ਪਹਿਲਾਂ ਮੈਂ ਵੀ ਗਾਣਾ ਲਿਖਿਆ ਕਿ ਜੱਟ ਦੇ ਮੋਢਿਆਂ 'ਤੇ ਕਹੀ ਰਹਿਣ ਦਿਉ ਆ ਗਈ ਜੇ ਬੰਦੂਕ, ਤਾੜ ਤਾੜ ਹੋ ਗਿਆ, ਜਿੱਥੋਂ 5 ਮਹੀਨੇ ਪਹਿਲਾਂ ਜਦੋਂ ਇਹ ਸੰਘਰਸ਼ ਪੂਰਾ ਮਤਲਬ ਸ਼ੁਰੂ ਹੋਇਆ, ਜਦੋਂ ਆਪਣੇ ਧਰਨੇ ਲੱਗਣੇ ਸ਼ੁਰੂ ਹੋਣੇ, 4 ਤਰੀਕ ਨੂੰ ਪਟਿਆਲਾ 'ਚ ਲੱਗਿਆ ਜਦੋਂ, ਅਤੇ ਮੈਨੂੰ ਮੇਰਾ ਵੀ ਖੂਨ ਖੋਲਿਆ। ਮੈਂ ਗਾਣਾ ਲਿਖਿਆ ਕਿ ਜੱਟ ਦੇ ਅਨਮੋਲ ਗਗਨ ਮਾਨ ਨੇ ਗਾਣਾ ਗਾਇਆ ਸੀਗਾ, ਪਰ ਮੈਂ ਇੱਕ ਧਰਨੇ 'ਤੇ ਜਾ ਕੇ ਜਦੋਂ ਬੋਲਿਆ ਨਾ, ਉੱਥੇ ਮੈਨੂੰ ਬਾਬੇ ਨੇ ਕਿਹਾ, ਕਹਿੰਦਾ ਯਾਰ ਆਪਾਂ ਨੇ ਹੁੱਲੜਬਾਜ਼ੀ ਨਹੀਂ ਮਚਾਉਣੀ, ਆਪਾਂ ਨੇ ਗਰਮ ਖਿਆਲੂ ਹਜੇ ਗਾਣੇ ਨਹੀਂ ਕਰਨੇ, ਆਪਣੇ ਸ਼ਾਂਤਮਈ ਪੀਸ ਫੁੱਲੀ, ਕਹਿੰਦਾ ਇਹ ਯਾਰ ਧਰਨਾ ਕਰਨਾ। ਉਦੋਂ ਬਾਅਦ ਮੈਂ ਸੌਂ ਲੱਗੇ, ਫਿਰ ਮੈਂ ਕੋਸ਼ਿਸ਼ ਕੀਤੀ, ਫਿਰ ਮੈਂ ਗਾਣਾ ਲਿਖਿਆ ਸੁਰੇਸ਼ ਕੁਮਾਰ ਤੋਂ। ਮੈਂ ਬਾਈ ਇਹ ਨਾ ਕਹੋ ਕਿ ਮੈਂ ਤਾਰੀਫ ਕਰੀ ਜਾਂਦਾ, ਮੈਂ ਗਾਣੇ ਲਿਖੇ, ਪਰ ਮੈਂ ਇਸ ਸੰਘਰਸ਼ ਵਿੱਚ 7-8 ਗਾਣੇ ਲਿਖੇ। ਫਿਰ ਮੈਂ ਲਿਖਿਆ ਕਿ ਦਾਤਾ ਜੀ ਹਨ, ਦਾਤੇ ਦੀ ਤੁਹਾਡੇ ਹੱਥ ਵਿੱਚ ਡੋਰੀ ਹੈ, ਕੋਈ ਸਾਡੇ ਖੇਤ ਸਾਡੇ ਤੋਂ ਖੋਹਦਾ, ਇਹ ਕਾਹਦੀ ਸੀਨਾ ਜੋਰੀ ਆ। ਠੰਡਾਂ ਵਿੱਚ ਥੜਦੇ, ਧੁੱਪਾਂ ਵਿੱਚ ਸੜਦੇ, ਹੜਤੋੜ ਕਮਾਈਆਂ ਕਰਦੇ, ਮਿੱਟੀ ਨਾਲ ਮਿੱਟੀ ਹੁੰਦੇ ਨੇ, ਨਾ ਕੋਈ ਕਰਦੇ ਸੀਨਾ ਜੋਰੀ ਆ, ਦਾਤਾ ਜੀ ਹਨ ਦਾਤੇ, ਨਾ ਕੋਈ ਕਰਦੇ ਠੱਗੀ ਚੋਰੀ ਆ, ਦਾਤਾ ਜੀ ਹਨ ਦਾਤੇ ਦੀ ਤੁਹਾਡੇ ਹੱਥ ਵਿੱਚ ਡੋਰੀ ਆ। ਫਿਰ ਗਾਣਾ ਲਿਖਿਆ ਦੀਪ ਢਿੱਲੋਂ ਅਤੇ ਰੋਸ਼ਨ ਪ੍ਰਿੰਸ ਦਾ, ਹੈ ਨਾ, ਕਿ ਫਕਰ ਵੀ ਹੈ ਅਤੇ ਫਿਕਰ ਵੀ ਹੈ ਤੇਰਾ ਢੋਲ ਕਿਸਾਨਾਂ ਵੀ, ਛੋਟੀ ਜਿਹੀ ਧੀ ਆਪਣੀ ਜਾਂ ਤੇਰੇ ਬਾਰੇ ਪੁੱਛਦੀ ਹੈ ਕਦੋਂ ਪਾਪਾ, ਕਿਉਂ ਪਾਪਾ ਘਰ ਨਹੀਂ ਆਉਂਦੇ ਮੇਰੇ ਨਾਲ, ਰੁੱਸਦੀ ਹੈ, ਹੁੰਦਾ ਨਹੀਂ ਜਵਾਬ ਮੇਰੇ ਕੋਈ ਕੋਲ ਕਿਸਾਨਾਂ ਵੇ, ਫਕਰ ਵੀ ਹੈ ਅਤੇ ਫਿਕਰ ਵੀ ਹੈ ਤੇਰਾ ਢੋਲ ਕਿਸਾਨਾਂ ਵੇ। ਮੈਨੂੰ ਸਾਨੂੰ ਫਿਕਰ ਆ ਯਾਰ ਉਹਨਾਂ ਦਾ, ਹੈ ਨਾ। ਫਿਰ ਗੁਰਵਿੰਦਰ ਬਰਾੜ ਦੇ ਨੇਤਾ ਸਮਾਣਾ ਨਾਲ ਗਾਣਾ ਗਾਇਆ ਵੀ ਆਹ ਜਿਹੜੇ ਯਾਰ ਆਹ ਦੂਜੀਆਂ ਪਾਰਟੀ ਵਾਲੇ ਨੇ ਨਾ, ਜਿਹੜੇ ਲੋਕ ਚਿੱਟੇ ਬਾਣੇ ਵਾਲੇ, ਇਹ ਆਪਣੇ 'ਚ ਵੜਨਗੇ। ਮੈਂ ਇਹ ਵੀ ਲਿਖਿਆ ਕਿ ਸੁਣੋ ਕਿਸਾਨੋਂ, ਨੌਜਵਾਨੋਂ, ਛੋਟੀ ਜਿਹੀ ਗੱਲ ਮੇਰੀ, ਪਾਉਣ ਨਹੀਂ ਦੇਣੀ ਗੇਮ, ਪਾਉਣ ਨੂੰ ਫਿਰਦੇ ਨੇ ਇਹ ਜਿਹੜੀ, ਇਹਨਾਂ ਲੀਡਰਾਂ ਹੱਥੋਂ ਪਹਿਲਾਂ ਵੀ ਆਪਾਂ ਕਿੰਨੀ ਵਾਰੀ ਚਾਰੇ ਗਏ, ਜੇ ਹਰੇ ਝੰਡਾ ਹੋਰ ਝੰਡਾ ਕੋਈ ਲੱਗ ਗਿਆ ਸਮਝੋ ਮਾਰੇ ਗਏ। ਇੱਦਾਂ ਦੇ ਗਾਣੇ ਮੈਂ ਕੋਸ਼ਿਸ਼ ਕਰੀ ਆ ਵੀ ਯਾਰ ਟੁੱਟਣ ਨਾ ਕਿਤੇ, ਕਿਸਾਨ ਜੁੜਨਾ, ਹੈ ਨਾ, ਅਤੇ ਆਪਾਂ ਵੀਰਾ ਬਣ ਕੇ ਜੁੜ ਕੇ ਰਹਿਣਾ, ਹੈ ਨਾ। ਬਹੁਤ ਸਾਰੀਆਂ ਗਾਲਾਂ ਤੁਸੀਂ ਮੈਨੂੰ ਕੱਢੀਆਂ, ਹੁਣ ਵੀ ਕੱਢੋਗੇ ਆਹ ਵੀਡੀਓ ਪਾਉਣ ਤੋਂ ਬਾਅਦ ਵੀ, ਨਾਲੇ ਮੈਂ ਕਿੰਨੇ ਵਾਰ ਕਹਿਤਾ ਕਿ ਮੈਂ ਮਾਫ਼ੀ ਚਾਹੁੰਦਾ ਯਾਰ, ਅਸੀਂ ਨੀਵੇਂ ਹੋ ਜਾਂਦੇ, ਕੋਈ ਗੱਲ ਨਹੀਂ, ਪਰ ਧਰਨਾ ਨਹੀਂ ਆਪਾਂ ਨੇ ਯਾਰ, ਉੱਥੋਂ ਚੱਕਣ ਦੇਣਾ, ਅਤੇ ਉਹ ਸੰਘਰਸ਼ ਆਪਾਂ ਜਿੱਤ ਕੇ ਮੁੜਾਂਗੇ, ਸਾਰੀਆਂ ਆਪਣੇ ਸਾਰੀਆਂ ਜਾਤਾਂ ਦੇ ਆਪਾਂ ਲੋਕ ਉੱਥੇ ਇਕੱਠੇ ਹਾਂ, ਠੀਕ ਹੈ। ਇਹਨੂੰ ਸਿਰਫ ਅਤੇ
ਤੇ ਮੈਂ ਹਮੇਸ਼ਾ ਸਲੂਟ ਕਰਦਾ ਤੇ ਝੁੱਕ ਕੇ ਸਜਦਾ ਕਰਦਾ ਕੇਸਰੀ ਨਿਸ਼ਾਨਾਂ ਨੂੰ। ਠੀਕ ਹੈ, ਸਾਡੇ ਅੰਦਰ ਬਥੇਰੀ ਇੱਜ਼ਤ ਹੈ ਯਾਰ। ਠੀਕ ਹੈ, ਇਹ ਬੇਸ਼ੱਕ ਮੁਸਲਮਾਨ ਆ, ਪਰ ਮੈਂ ਕੌਣ ਆਖਦਾ ਕਿ ਕਰੋ ਨਾ ਤਰੱਕੀਆਂ, ਪਰ ਲਾਜ ਰੱਖੋ ਸਿੰਘੋ ਸਿੱਖ ਕੌਮ ਦੀ। ਭਾਵੇਂ ਜਾਤ ਦਾ ਮੁਸਲਮਾਨ ਮੱਟ ਵੀ, ਪਰ ਕਰਦਾ ਸਿਫਤ ਸਿੱਖ ਕੌਮ ਦੀ। ਕਾਹਦਾ ਲਿਖਣਾ ਤੇ ਗਾਉਣਾ ਸਿਰੋਂ ਵਾਲਿਆ, ਜਦੋਂ ਹੋਵੇ ਨਾ ਜਮੀਰ ਰਜਾਵੰਦ ਬਈ। ਸ਼ਿਮਲਾ ਤਾਂ ਸਾਰਿਆਂ ਨੇ ਘੁੰਮਿਆ, ਦੱਸੋ ਕੌਣ ਕੌਣ ਗਿਆ ਸਰਹੰਦ ਬਈ। ਲੈ ਕੇ ਰੇਸ਼ਮੀ ਰਜਾਈਆਂ ਸੌਣ ਵਾਲਿਓ, ਭੁੱਲ ਜਾਏ ਨਾ ਬੁਰਜ ਸਰਹੰਦ ਦਾ, ਮਾਤਾ ਗੁਜਰੀ ਗੁਜਾਰੀ, ਜਿੱਥੇ ਬੱਚਿਆਂ ਦਾ ਰਾਤ ਕਹਿਰ ਸਿਖਰਾਂ ਤੇ ਵਰਦਾ ਸੀ ਠੰਡ ਦਾ। ਉਹਨਾਂ ਸਾਹਿਬਜ਼ਾਦਿਆਂ ਦੀ ਆਪਾਂ ਨੂੰ ਸਹੁੰ ਹੈ ਕਿ ਏਕਾ ਰੱਖੀਏ, ਜ਼ੁਲਮਾਂ ਦੇ ਖਿਲਾਫ ਲੜੀਏ। ਤੇ ਆਪਾਂ ਯਾਰ, ਮੈਂ ਖੁਦ ਲਾਊਂਗਾ ਸਭ ਤੋਂ ਪਹਿਲਾਂ ਕੇਸਰੀ ਝੰਡਾ। ਠੀਕ ਹੈ, ਆਪਾਂ ਜਿੱਤੀਏ, ਪਰ ਪਹਿਲੇ ਨਾ, ਹੈਨਾ। ਲੋਕ ਮਜ਼ਾਕ ਕਰਦੇ ਆ ਕਿ ਕਾਹਦਾ ਕਾਹਦਾ ਝੰਡਾ ਲਹਿਰਾਇਆ, ਤੁਸੀਂ ਜਿੱਤੇ ਤਾਂ ਹੈ ਨਹੀਂ। ਠੀਕ ਹੈ, ਨਾਲੇ ਉਹ ਦੁੱਖ ਵੀ ਹੁੰਦਾ ਨਾ। ਹਾਂ, ਹਰਿਆਣਾ ਵਾਲੇ ਕਹਿਣਗੇ ਯਾਰ ਫਿਰ ਸਾਡਾ ਝੰਡਾ ਕਿੱਥੇ ਹੈ, ਯੂਪੀ ਵਾਲੇ ਕਹਿਣਗੇ ਸਾਡਾ ਝੰਡਾ ਕਿੱਥੇ ਹੈ, ਹਿੰਦੂ ਜਿਹੜਾ ਜ਼ਮੀਨ ਵਾਹੁੰਦਾ ਹੈ, ਜਿਹੜਾ ਜਿਹਦੇ ਕੋਲ ਜ਼ਮੀਨ ਆ ਉਹ ਉੱਥੇ ਗਿਆ ਆਪਣੀ ਜ਼ਮੀਨ ਦੀ ਲੜਾਈ ਖਾਤਰ, ਉਹ ਸਾਡਾ ਝੰਡਾ ਕਿੱਥੇ ਹੈ। ਮੁਸਲਮਾਨ ਕਹਿੰਗੇ ਸਾਡਾ ਝੰਡਾ ਕਿੱਥੇ ਹੈ। ਝੰਡਿਆਂ 'ਚ ਨਾ ਉਲਝੀਏ ਭਰਾ ਬਣ ਕੇ, ਆਪਣੇ ਕੇਸਰੀ ਝੰਡੇ ਦੀ ਹਮੇਸ਼ਾ ਉਹਦੀ ਇੱਜ਼ਤ ਹੈ ਅਤੇ ਇੱਜ਼ਤ ਕਰਦੇ ਰਹਾਂਗੇ। ਫਿਰ ਦੁਬਾਰਾ ਮਾਫ਼ੀ ਚਾਹੁੰਦਾ, ਦੀਪ ਸਿੱਧੂ ਨੀਤ ਕੀ ਹੈ ਉਹ ਬਾਅਦ ਦੀ ਗੱਲ ਹੈ। ਜਦੋਂ ਉਹਨੇ ਮੈਨੂੰ ਲੱਗਿਆ ਵੀ ਉਲੰਘਣਾ ਕੀਤੀ ਕਾਨੂੰਨਾਂ ਦੀ, ਤਾਂ ਸੱਥ ਰਿਹਾ ਨਹੀਂ ਗਾ। ਉਹਦੇ ਵਿੱਚ ਗੁਰਵਿੰਦਰ ਬਰਾੜ ਵੀ ਸੀਗਾ, ਮੈਂ ਵੀ ਸੀਗਾ, ਅਤੇ ਗੱਡੀ ਦੇ ਵਿੱਚ ਸਾਡੇ ਤਾਜ਼ਾ ਤਾਜ਼ਾ ਦਿਲ ਟੁੱਟਿਆ ਹੋਇਆ ਸੀ। ਸਾਨੂੰ ਸਾਡੇ ਆਗੂ ਨੇ ਕਿਹਾ ਸੀ ਵੀ ਸ਼ਾਂਤਮਈ ਸ਼ਾਂਤਮਈ, ਗੁੱਸੇ 'ਚ ਆ ਕੇ ਅਸੀਂ ਜੇ ਉਹਨੂੰ ਗਦਾਰ ਕਿਹਾ ਤਾਂ ਅਸੀਂ ਫਿਰ ਵੀ ਮਾਫ਼ੀ ਚਾਹੁੰਦੇ ਹਾਂ। ਪਰ ਹਾਲੇ ਤੱਕ ਕੋਈ ਵੱਡਾ ਸਬੂਤ ਦੇਖੋ ਆਇਆ ਨਹੀਂ। ਮੈਂ ਸਾਡੀਆਂ ਵੀ ਅਸੀਂ ਵੀ ਜਜ਼ਬਾਤੀ ਹੋ ਗਏ ਸੀ, ਅਸੀਂ ਕਹਿਤਾ ਕਿ ਗਦਾਰ ਹੈ। ਮੈਂ ਤਾਂ ਕਹਿੰਦਾ ਕਿ ਦੀਪ ਸਿੱਧੂ ਨੂੰ ਕਹਿਣਾ ਚਾਹੀਦਾ ਕਿ ਮੈਂ ਜਜ਼ਬਾਤੀ ਹੋ ਕੇ ਮੇਰੇ ਤੋਂ ਝੰਡਾ ਲਹਿਰਾਇਆ ਗਿਆ, ਮੈਂ ਜਥੇਬੰਦੀਆਂ ਦੇ ਨਾਲ ਹੀ ਹਾਂ, ਅਤੇ ਲੱਖੇ ਸਿਧਾਣੀ ਹੋਰੀ ਸਾਰੇ ਦੀਪ ਸਿੱਧੂ ਦੇ ਸਾਡੇ ਭਾਈ ਨੇ। ਅਤੇ ਬਿਨਾਂ ਸਬੂਤ ਤੋਂ ਮੈਨੂੰ ਫੋਨ ਆਉਂਦੇ ਕਿ ਲੱਖੇ ਸਿਧਾਣੀ ਨੂੰ, ਮੈਂ ਕਿੱਥੇ ਕਿਹਾ ਲੱਖੇ ਸਿਧਾਣੀ ਨੂੰ ਗੁਦਾਰਨਾ, ਮੈਂ ਕਹਾਂਗਾ। ਅਤੇ ਜਦੋਂ ਕੋਈ ਲੱਗਦਾ ਹੁੰਦਾ ਉੱਥੇ ਆਪਾਂ ਕਹਿ ਦਿੰਦੇ ਹੁੰਦੇ ਯਾਰ। ਮੇਰਾ ਹਮੇਸ਼ਾ ਸਹੁੰ ਲੱਗੇ, ਮੇਰੀ ਆਦਤ ਹੀ ਹੈ, ਜਿਹੜੇ ਜਿਹਦੇ ਨਾਲ ਵੀ ਆਪਣਾ ਵਾਹ ਪਿਆ, ਜੇ ਮੈਨੂੰ ਲੱਗਿਆ ਵੀ ਯਾਰ ਇਹ ਥੋੜ੍ਹਾ ਜਿਹਾ ਗਲਤ ਹੈ, ਜੇ ਮੇਰੇ ਤੋਂ ਗਲਤੀ ਹੁੰਦੀ ਮੈਂ ਵੀ ਮਾਫ਼ੀ ਮੰਗਦਾ ਹੁੰਦਾ ਆਪਦੇ, ਜਿਵੇਂ ਹੁਣ ਮੰਗਦਾ। ਚਲ ਮੈਨੂੰ ਲੱਗਿਆ ਕਿ ਅਸੀਂ ਕਾਹਲੀ ਕਰ ਗਏ, ਕਾਹਲੀ ਨਹੀਂ ਕਰਨੀ ਚਾਹੀਦੀ ਸੀ ਨਾ। ਅਤੇ ਕਿਉਂਕਿ ਜਲਦਬਾਜ਼ੀ ਵਿੱਚ ਲਿਆ ਫੈਸਲਾ, ਕੁੱਲ ਮਿਲਾ ਕੇ ਗਲਤ ਹੁੰਦਾ। ਇੱਕ ਵਾਰੀ ਜੋ ਲੰਘ ਗਿਆ ਵੇਲਾ, ਮੁੜ ਕੇ ਕਿੱਥੇ ਪਲਟ ਹੁੰਦਾ ਹੈ। ਉਹ ਵੇਲਾ ਚਾਹੇ ਦੀਪ ਸਿੱਧੂ ਤੋਂ ਲੰਘਿਆ ਹੋਵੇ, ਚਾਹੇ ਮੱਠ ਸ਼ੇਰੋਵਾਲ ਤੋਂ ਲੰਘਿਆ ਹੋਵੇ, ਆਪਣਾ ਭਾਈਚਾਰਾ ਕਾਇਮ ਰੱਖਾਂ ਆਪਣਾ ਆਪਣਾ। ਠੀਕ ਹੈ, ਆਪਾਂ ਨਹੀਂ ਚਾਹੁੰਦੇ ਯਾਰ ਉੱਥੇ ਇੱਕ ਵੀ ਜਵਾਕ ਕੋਈ ਮਰ ਕੇ ਆਵੇ, ਉੱਥੇ ਕੋਈ ਬੰਦਾ, ਹੈ ਨਾ, ਕੋਈ ਨੌਜਵਾਨ ਮਰ ਕੇ ਆਵੇ ਜਿਹਦੀ ਮਾਂ ਵਾਰ ਵਾਰ ਫੋਟੋ ਦੇਖ ਦੇਖ ਕੇ ਰੋਵੇ। ਭਰਾ ਬਣ ਕੇ ਹੱਥ ਬੰਨ ਕੇ ਬੇਨਤੀ ਹੈ ਕਿ ਇਕੱਠੇ ਚੱਲੀਏ, ਹੈ ਨਾ। ਭਾਰਤੀ ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜ਼ਿੰਦਾਬਾਦ ਰੱਖੀਏ, ਹਿੰਦੁਸਤਾਨ ਜ਼ਿੰਦਾਬਾਦ ਰੱਖੀਏ, ਇਨਸਾਨ ਜ਼ਿੰਦਾਬਾਦ ਰੱਖੀਏ, ਕਿਸਾਨ ਜ਼ਿੰਦਾਬਾਦ ਰੱਖੀਏ, ਮੁਸਲਮਾਨ ਜ਼ਿੰਦਾਬਾਦ ਰੱਖੀਏ, ਸਿੱਖ ਮੁਸਲਮਾਨ, ਸਿੱਖ ਈਸਾਈ ਸਾਰੇ ਜ਼ਿੰਦਾਬਾਦ ਰੱਖੀਏ। ਮੈਨੂੰ ਉਮੀਦ ਹੈ ਕਿ ਗਾਲਾਂ ਘੱਟ ਕੱਢੋਗੇ ਅਤੇ ਭਾਈਚਾਰਾ ਬਣਾ ਕੇ ਰੱਖੋਗੇ। ਜੈ ਕਿਸਾਨ, ਜੈ ਜਵਾਨ, ਭਾਰਤੀ ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜ਼ਿੰਦਾਬਾਦ। ਲਵ ਯੂ। ਪੰਜਾਬੀ ਸਿਨੇਮਾ ਅਤੇ ਸੰਗੀਤ ਜਗਤ ਦੀ ਹੋਰ ਲੇਟੈਸਟ ਅਪਡੇਟਸ ਲਈ ਸਾਡਾ ਫੇਸਬੁੱਕ ਪੇਜ ਬਾਲੀਵੁੱਡ ਤੜਕਾ ਪੰਜਾਬੀ ਲਾਈਕ ਕਰੋ ਅਤੇ ਯੂਟਿਊਬ ਚੈਨਲ ਸਬਸਕ੍ਰਾਈਬ ਕਰੋ।